ਹੈਲੋ ਫਰੈਂਡਸ, ਅੱਜ ਆਪਾਂ ਗੱਲ ਕਰਾਂਗੇ ਰਾਈਟਿੰਗ ਬਾਰੇ। ਰਾਈਟਿੰਗ ਦੇ ਕੁਝ ਇੰਪੋਰਟੈਂਟ ਕਨੈਕਟਰਸ ਬਾਰੇ ਜਿਨ੍ਹਾਂ ਨਾਲ ਆਪਾਂ ਈਜ਼ਲੀ ਪੈਂਟਸ ਕੋਟਸ ਲੈ ਸਕਦੇ ਹਾਂ। ਜੇ ਕਨੈਕਟਰਸ ਬਾਰੇ ਗੱਲ ਕਰਾਂਗੇ, ਆਪਣਾ ਪਹਿਲਾ ਕਨੈਕਟਰ ਕੀ ਹੈ? ਇਵਨ ਦੋ। ਇਵਨ ਦੋ ਦਾ ਮਤਲਬ ਕੀ ਹੁੰਦਾ ਹੈ? ਹਾਲਾਂਕਿ। ਆਈ ਵੋਂਟ ਗੋ ਟੂ ਦਾ ਪਾਰਟੀ ਇਵਨ ਦੋ ਆਈ ਵਾਜ਼ ਇਨਵਾਈਟਡ। ਨੈਕਸਟ ਕੀ ਹੈ? ਵਾਈਲ, ਜਦ ਕਿ। While she was walking, I was running. Next, so that means ਤਾਂ ਕਿ। You are very late, so that we cannot start the lesson. Next, unless जब तक। You don't need to go unless you want to. Next, whether जद कि I don't know whether she will be admitted to the university. Wherever, जिथे भी, they can go wherever they want.